अज दा सबक है बाबा फरीद गंजशकर दी हयाती ते उन्हां दे शलोक। बाबा फरीद पंजाबी जुबान दे पहले बाकायदा शायर ने। इन्हां दे कलाम दी खास गल ए वे कि इन दे विच मारफत दा सिखर है। सिखां दी पवित्र किताब ग्रंथ साहब दे विच हजरत बाबा फरीद गंजशकर होरां दे श्लोक मौजूद ने जिहड़े कि सांभे गए अज तक उसे तरह ही मौजूद। बाबा फरीद मसूद गंजशकर रहमुल्ला मुल्तान दे मौजा कोठेवाल विच जमालुद्दीन सुलेमान दे घर 1188 नूं पैदा होए। पहले तारुफ लिखण तों बाद जन्म जदों लिखांगे उहदे विच मौजा कोठेवाल जमालुद्दीन सलेमान उन्हां दे वालिद दा नाम 1188 नूं पैदा होए। आप दे दादा काजी शुएब बहुत वड्डे आलम सन ते आप दी वालिदा कुरसम बीबी नेक ते परहेज़गार खातून सी। अगे मुढ़ली तालीम, बाबा जी ने मुढ़ली तालीम अपनी वालदा कुरसम बीबी कोलों हासिल की ते बचपन विच ही जाहद ते आबद मशहूर हो गए। जाहद परहेज़कार, आबद इबादत करने वाले। आपने मौलाना मिनहाजुद्दीन तिरमिजी कोलों कुरान तफसीर फिक हदीस ते मंतक दी तालीम पाई। एक दिहाड़े, अगला पॉइंट बना लो, बाद दे हालात। एक दिहाड़े तफसीर नाफा पढ़ रहे सन पई हजरत बख्तियार काकी नाल मुलाकात हो गई। आपने उन्हां दे हाथ उते बैत कर ली ते उन्हां तों रूहानी फैज हासिल किया। बाबा जी ने जड़े सफर किते, अगला पॉइंट कर लो कि सफर। बाबा जी ने बगदाद, बुखारा, सीस्तान, खुरासान, कंधार ते गजनी दा सफर इख्तियार किया। बाद विच दिल्ली चले गए ते अपने मुर्शद दी खिदमत विच रुच गए। फिर मुर्शद दे हुक्म नाल हांसी जा के दीन इस्लाम दी तबलीग करते रहे। हांसी दिल्ली दे कोल ही इलाका है। मुर्शद दे विसाल मगरों दिल्ली आए ते कुछ चिर इत्थे क्याम करन दे बाद अजोधन, जिहड़ा पुराना नां सी पाकपतन दा, उत्थे आ गए ते बहुत सारे लोगों नूं मुसलमान किया। यह पॉइंट बन जाएगा पाकपतन विच वापसी। बाबा जी ने पाकपतन विच ही 1265 ईस्वी नूं इंतकाल फरमाया। आप दे मज़ार उत्ते हर साल 5 मुहर्रम नूं उर्स हुंदा ते मेला लगता है। हुण अगला पॉइंट आ जाएगा कलाम दियां खूबियां। ये पूरे सवाल जिहड़ा है, पूरा जिहड़ा सवाल है वो 5 नंबरां दा आएगा तुहाडे कोल कि शायर दी हयाती ते फन दियां खूबियां लिखो। तुसी ज़हन च रखना है कि कम अज़ कम 4 तों 5 जिहड़ियां ने वो सुर्खियां या हैडिंग्स बनानियां पैणगियां तुहानू हयाती दियां, जिहड़ियां कि याद रखो कि तारुफ सब तों पहले, उहदे बाद जन्म, जन्म ते बाद मुढ़ली तालीम, फिर बाद दे हालात, सफ़र या किधरों किधरों उन्हां ने रूहानियत हासिल की, उहदे बादों वफात, वफात दे बादों किताबां। बाबा फरीद की जिहड़ी किताब सी आख्या बाबा फरीद ने, मुहम्मद आसफ खां होरां ने उसनों मुरतब किया ते पंजाबी अदबी बोर्ड लाहौर ने छापिया। हुण आ जाएगा कलाम दियां खूबियां। असी इस हयाती नूं ते कलाम दियां खूबियां नूं मुख्तसर लिखना है क्योंकि यह 5 नंबर दी आ रही। कोशिश करो 1 तों 1.5 सफ़े या 2 सफ़े, हद 2 सफ़ियां तो वध इहनूं नहीं लिखना। कलाम दियां खूबियां दे विच जिवें कि सानूं सब तों पहले कि दुनियादारी तों परहेज़। बाबा फरीद दे कलाम विच सानूं दुनियादारी तों परहेज़ मिलता है। उन्हां ने आखरत नूं संवारन उत्ते, इखलाकियात नूं संवारन उत्ते जोर दिता ते उन्हां दे शलोक जिहड़े ने उह इंज लगदा है जिवें कुरान ते अहादीस दे तर्जमे कीते होए ने। फिर नवां पॉइंट बना लो कि तबलीग। बाबा फरीद होरां ने पंजाबी जुबान विच अजिहे शलोक लिखे जिहदे नाल इस्लाम दी पासदारी होई ते इस्लाम दे अहम अहम जिहड़ियां गल्लां सी, उहनां दे जिहड़े मैसेज सी, उह आम लोकाई तक अपड़े, जिस नाल लोकां ने इस्लाम कबूल करना शुरू कर दिता। सूफियां ने बड़ा सोहना जिहड़ा काम कीता। हिंदूइज़म दे विच रहिंदे होइआं लोकां ने एक दूजे तों नफ़रत वधाई, एक दूजे तों पाड़ वधाया, लेकिन बाबा फरीद वर्गे सूफियां ने
ਉਹਨਾਂ ਨੂੰ ਨਾਲ ਜੋੜਿਆ। ਕਿਹਾ ਜਾਂਦਾ ਹੈ ਕਿ ਇੱਕ ਵਾਰੀ ਇਹਨਾਂ ਨੂੰ ਕਿਸੇ ਨੇ ਗਿਫਟ ਕੀਤੀ ਕੈਂਚੀ, ਤੇ ਆਪਨੇ ਇਨਕਾਰ ਕਰਤਾ, ਉਹਨੇ ਕਿਹਾ ਕਿ ਮੈਨੂੰ ਸੂਈ ਧਾਗਾ ਦਿਓ, ਮੈਂ ਲੋਕਾਂ ਨੂੰ ਜੋੜਨ ਆਇਆ, ਮੈਂ ਲੋਕਾਂ ਨੂੰ ਤੋੜਨ ਨਹੀਂ ਆਇਆ। ਇਹਨਾਂ ਦੇ ਕੁਝ ਬੋਲ ਕੁਰਾਨ ਪਾਕ ਦੀਆਂ ਆਇਤਾਂ ਦੀਆਂ ਅਮਲੀ ਤਫਸੀਰਾਂ ਤੇ ਹਦੀਸਾਂ ਦੇ ਤਰਜਮੇ ਨੇ, ਯਾਨੀ ਕਿ ਤਬਲੀਗ ਇਸਲਾਮ ਕਰਦੇ ਹਾਂ ਉਹਨਾਂ ਨੇ ਆਇਤਾਂ ਤੇ ਹਦੀਸਾਂ ਤੇ ਤਫਸੀਰਾਂ ਨੂੰ ਸਾਹਮਣੇ ਲਿਆਂਦਾ। ਆਪ ਦੀ ਸ਼ਾਇਰੀ ਵਿੱਚ ਬੇਸਬਾਤੀ, ਹਿਜਰ ਤੇ ਫਰਾਕ, ਨਵਾਂ ਪੁਆਇੰਟ ਬਣ ਜਾਏਗਾ, ਹਿਜਰ ਤੇ ਫਰਾਕ ਦੀ ਕੈਫੀਅਤ। ਅੱਛਾ, ਹਿਜਰ ਤੇ ਫਰਾਕ ਮਾਦੀਅਤ ਪ੍ਰਸਤੀ ਵਾਲਾ ਨਹੀਂ, ਇਨਸਾਨ ਦਾ ਇਨਸਾਨ ਦੇ ਨਾਲ ਹਿਜਰ ਨਹੀਂ ਹੈ, ਬਲਕਿ ਇਹ ਹਿਜਰ ਹੈ, ਇਹ ਵਿਛੋੜਾ ਹੈ ਆਪਣੇ ਰੱਬ ਦੇ ਨਾਲ, ਕਿ ਇਸ਼ਕੇ ਇਲਾਹੀ ਜਿਹੜਾ ਉਹਦੇ ਵਿੱਚ ਮੌਜੂਦ ਹੈ। ਇਖਲਾਕੀ ਕਦਰਾਂ ਦਾ ਦਰਸ, ਅੱਛਾਈ, ਨੇਕੀ, ਪਰਹੇਜ਼ਗਾਰੀ, ਤਕਵਾ, ਇਹ ਉਹ ਕਦਰਾਂ ਨੇ ਜਿਨ੍ਹਾਂ ਦਾ ਦਰਸ ਆਪ ਦੇ ਕਲਾਮ ਰਾਹੀਂ ਮਿਲਦਾ ਹੈ। ਬਾਬਾ ਫਰੀਦ ਹੋਰਾਂ ਨੇ, ਬਾਬਾ ਫਰੀਦ ਅਜੇ ਬਾ ਅਮਲ ਸੂਫੀ ਸ਼ਾਇਰ ਸਨ ਜਿਨ੍ਹਾਂ ਨੇ ਇਖਲਾਕੀਆਤ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ। ਹੁਣ ਅਸੀਂ ਆਉਂਦੇ ਹਾਂ ਸ਼ਲੋਕ। ਆਪ ਨੇ ਜਿਹੜੇ ਨਿੱਕੇ ਨਿੱਕੇ ਬੋਲ ਲਿਖੇ ਉਹਨੂੰ ਸ਼ਲੋਕ ਆਖਿਆ ਗਿਆ। ਸ਼ਲੋਕ, ਸ਼ਾਹ ਲੋਕ, ਯਾਨੀ ਕਿ ਕਿਸੇ ਸ਼ਾਹ ਦੀ ਆਖੀ ਹੋਈ ਗੱਲ, ਕਿਸੇ ਸੂਫੀ ਦੀ ਆਖੀ ਹੋਈ ਗੱਲ। ਪਹਿਲਾ ਸ਼ਲੋਕ, ਜਿਵੇਂ ਕਿ ਅਸੀਂ ਦੱਸਿਆ ਕਿ ਸਿੱਖਾਂ ਦੀ ਪਵਿੱਤਰ ਕਿਤਾਬ, ਮਜ਼ਹਬੀ ਕਿਤਾਬ ਗੁਰੂ ਗ੍ਰੰਥ ਦੇ ਵਿੱਚ ਇਹਨਾਂ ਦੇ ਸ਼ਲੋਕ ਸ਼ਾਮਿਲ ਨੇ। ਇਸੇ ਹਵਾਲੇ ਨਾਲ ਜਿਹੜੇ ਸ਼ਲੋਕ ਨੇ ਉਹਦੇ 'ਚ ਇਖਲਾਕੀ ਕਦਰਾਂ ਨੇ, ਉਹਦੇ 'ਚ ਦੁਨੀਆਦਾਰੀ ਤੋਂ ਪਰਹੇਜ਼, ਇਸ਼ਕ ਇਲਾਹੀ ਹੈ, ਜਿਹੜਾ ਆਖਰਤ ਦੀ ਫਿਕਰ ਹੈ, ਅਮਲਾਂ ਉੱਤੇ ਜ਼ੋਰ ਹੈ। ਸ਼ਲੋਕ ਪੜ੍ਹਨੇ ਆ, ਉੱਠ ਫਰੀਦਾ ਵਜ਼ੂ ਸਾਜ ਸੁਬ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨੀਵੇਂ ਸੋ ਸਿਰ ਕੱਪ ਉਤਾਰ। ਪਹਿਲੇ ਲਫਜ਼ੀ ਮਾਨੀ ਦੇਖੋ, ਉੱਠ ਫਰੀਦਾ ਵਜ਼ੂ ਸਾਜ, ਵਜ਼ੂ ਕਰ, ਸੁਬਹ ਦੀ ਨਮਾਜ਼ ਪੜ੍ਹ, ਆਪਣੀ ਜ਼ਿੰਦਗੀ ਸ਼ੁਰੂ ਕਰ ਇਬਾਦਤ ਤੋਂ, ਜੋ ਸਿਰ ਸਾਈਂ ਨਾ ਨੀਵੇਂ, ਜਿਹੜਾ ਸਿਰ ਆਪਣੇ ਰੱਬ, ਸਾਈਂ ਤੋਂ ਮੁਰਾਦ ਆਪਣਾ ਰੱਬ, ਆਪਣਾ ਆਕਾ, ਆਪਣਾ ਅੱਲਾਹ ਤਾਲਾ, ਆਪਣਾ ਖਾਲਿਕ ਦੇ ਅੱਗੇ ਨਾ ਨੀਵੇਂ, ਸੋ ਸਿਰ ਕੱਪ ਉਤਾਰ, ਐਸੇ ਸਿਰ ਨੂੰ ਵੱਢ ਸੁੱਟ। ਹੁਣ ਜਿਹੜਾ ਵਜ਼ੂ ਕਰਨਾ ਅਤੇ ਸੁਬ ਨਮਾਜ਼, ਸੁਬ ਆਗਾਜ਼ ਹੈ ਜ਼ਿੰਦਗੀ ਦਾ, ਸੁਬ ਆਗਾਜ਼ ਹੈ ਤੁਹਾਡੇ ਇੱਥੇ ਕਾਇਨਾਤ ਦੇ ਵਿੱਚ ਆਉਣ ਦਾ, ਕਿ ਜਦੋਂ ਤੁਸੀਂ ਇਸ ਕਾਇਨਾਤ ਦੇ ਵਿੱਚ ਆ ਗਏ, ਤੁਸੀਂ ਇੱਕ ਮਖਲੂਕ ਹੋ, ਮਖਲੂਕ ਨੂੰ ਆਪਣੇ ਖਾਲਕ ਤੋਂ ਜੁਦਾ ਨਹੀਂ ਰਹਿਣਾ। ਜੋ ਸਿਰ ਸਾਈਨ ਆਪਣੇ ਅੰਦਰ ਆਜ਼ੀ ਇਨਕਸਾਰੀ ਇੰਨੀ ਪੈਦਾ ਕਰ ਕਿ ਤੇਰਾ ਹਰ ਅਮਲ ਰੱਬ ਦੇ ਦੱਸੇ ਹੋਏ ਅਮਲ ਦੇ ਮੁਤਾਬਿਕ ਹੋ ਜਾਏ, ਅਤੇ ਤੂੰ ਇਬਾਦਤ ਦੇ ਵਿੱਚ, ਤੇਰੀ ਜ਼ਿੰਦਗੀ ਇਬਾਦਤ ਬਣ ਜਾਏ। ਜਿਹੜਾ ਸਿਰ ਰੱਬ ਦੇ ਅੱਗੇ ਨਾ ਚੁੱਕੇ, ਉਹਨੂੰ ਕੱਟ ਦੇ, ਉਹਨੂੰ ਖਤਮ ਕਰ ਦੇ, ਯਾਨੀ ਕਿ ਉਹ ਐਸਾ ਸਿਰ ਦਾ ਕੀ ਫਾਇਦਾ ਜਿਹੜਾ ਆਪਣੇ ਰੱਬ ਦੇ ਅੱਗੇ ਨਹੀਂ ਚੁੱਕਦੇ। ਜਿਵੇਂ ਕਿ ਬੀਰਾ ਜੀ ਆਖਦੇ ਨੇ, ਗਲੀ ਗਲੀ ਮੰਗਣ ਵਾਲਿਆਂ ਦਾ ਕਦੀ ਨਹੀਂ ਭਾਂਡਾ ਭਰਿਆ, ਕਿ ਗਲੀ ਗਲੀ ਮੰਗਣ ਵਾਲੇ ਦਾ ਕਦੀ ਭਾਂਡਾ ਨਹੀਂ ਭਰੇਗਾ, ਗਲੀ ਗਲੀ ਦੇ ਮੰਗਣ ਵਾਲੇ ਦਾ ਕਦੀ ਨਾ ਭਾਂਡਾ ਭਰਿਆ, ਸਬਰਾਂ ਦਾ ਇੱਕ ਠੂਠਾ ਤੱਕਿਆ ਜੋ ਛੇਤੀ ਭਰ ਜਾਂਦਾ। ਕਿ ਗਲੀ ਗਲੀ ਮੰਗਣ ਤੋਂ ਬਜਾਏ ਉਸ ਖਾਲਕ, ਉਸ ਮਾਲਿਕ ਤੋਂ ਮੰਗੋ ਜਿਸ ਨੇ ਤੈਨੂੰ ਪੈਦਾ ਕੀਤਾ। ਜੋ ਸਿਰ ਸਾਈਂ ਨੇ ਵੀ ਆਪਣੇ ਸਾਈਂ ਦੇ ਕੋਲ, ਆਪਣੇ ਰੱਬ ਦੇ ਕੋਲ, ਸਾਈਂ ਆਕਾ ਮਾਲਿਕ ਜਿਹੜਾ ਹੈ ਤੇਰਾ, ਉਹ ਅੱਲਾਹ ਤਾਲਾ ਹੈ, ਉਹਦੇ ਅੱਗੇ ਜਿੰਨਾ ਚਿਰ ਨਹੀਂ ਚੁੱਕਦਾ ਉਹਨਾਂ ਚਿਰ ਤੂੰ ਕਾਮਯਾਬ ਨਹੀਂ ਹੈ। ਇਸ ਲਈ ਤੇਰੀ ਜ਼ਿੰਦਗੀ ਜਿਹੜੀ ਹੈ ਉਹ ਉਹਨਾਂ ਚਿਰ ਇਬਾਦਤ ਨਹੀਂ ਹੈ ਜਿੰਨਾ ਚਿਰ ਤੂੰ ਆਪਣੇ ਆਕਾ ਦੀ, ਆਪਣੇ ਮਾਲਿਕ ਦੀ ਖਿਦਮਤ ਨਹੀਂ ਕਰਦਾ, ਆਪਣੇ ਮਾਲਿਕ ਦੀ ਇਬਾਦਤ ਨਹੀਂ ਕਰਦਾ ਅਤੇ ਉਹਦੇ ਨਾਵੇਂ ਨਹੀਂ ਲੱਗਾ ਰਹਿੰਦਾ। ਅਸਾਂ ਇਸ਼ਕ ਨਮਾਜ਼ ਬਣਾ ਕੇ ਸਜਦੇ ਸਿਰ ਸੁੱਟਿਆ, ਤੂੰ ਕੀਤਾ ਕਾਰੋਬਾਰ ਯਾਰ ਸਲਾਮਤ ਰਹੋ। ਆਪਣੀ ਜ਼ਿੰਦਗੀ ਨੂੰ ਕਾਰੋਬਾਰ ਜਾਂ ਦੁਨੀਆਦਾਰੀ ਦੇ ਵਿੱਚ ਨਹੀਂ ਲਾਉਣਾ, ਬਲਕਿ ਆਖਰਤ ਦੇ ਉੱਤੇ ਜ਼ੋਰ ਦੇਣਾ ਅਤੇ ਆਪਣੀ ਇਸ ਦੁਨੀਆ ਨੂੰ ਬੇਸਬਾਤੀ ਦਾ ਰੰਗ ਸਮਝਣਾ, ਮੁੱਕ ਜਾਣੀ, ਖਤਮ ਹੋ ਜਾਣੀ। ਅਗਲਾ ਸ਼ਲੋਕ ਦੇਖਦੇ ਹਾਂ, ਫਰੀਦਾ ਕਾਲੇ ਮੇਂਡੇ ਕੱਪੜੇ, ਕਾਲਾ ਮੇਂਡਾ ਦੇਸ, ਗੁਨਾਹੀ ਭਰਿਆ ਮੈਂ ਫਿਰਾਂ ਲੋਕੇ ਦਰਵੇਸ਼। ਕਾਲਾ ਰੰਗ ਸੋਗ ਦਾ ਹੈ, ਜਿਵੇਂ ਕਿ ਅਸੀਂ ਪਹਿਲੇ ਵੀ ਗੱਲ ਕੀਤੀ ਕਿ ਬਾਬਾ ਫਰੀਦ ਸੂਫੀ ਸ਼ਾਇਰ ਨੇ, ਔਰ ਸੂਫੀ ਦਾ ਇਸ਼ਕ ਇਸ਼ਕੇ ਇਲਾਹੀ ਹੈ, ਸੂਫੀ ਦਾ ਇਸ਼ਕ ਇਸ਼ਕੇ ਰਸੂਲ ਹੈ। ਫਰੀਦਾ ਕਾਲੇ ਮਿੰਡੇ ਕੱਪੜੇ ਅਤੇ ਕਾਲਾ ਜਿਹੜਾ ਲਿਬਾਸ ਹੈ ਉਹ ਸੋਗ ਦੀ ਵਿੱਚ ਪਾਇਆ ਜਾਂਦਾ ਹੈ, ਉਹ ਹਿਜਰ ਦੇ ਵਿੱਚ ਪਾਇਆ ਜਾਂਦਾ ਹੈ। ਅਤੇ ਮੇਰਾ ਦੇਸ਼, ਮੇਰੀ ਕਾਇਨਾਤ, ਮੇਰੀ ਦੁਨੀਆ ਜਿਹੜੀ ਹੈ ਉਹ ਮੈਨੂੰ ਅਜੇ ਲੱਗਦਾ ਹੈ ਕਿ ਜਿਵੇਂ ਮੈਂ ਸਿਰਫ ਆਪਣੇ ਖਾਲਿਕ ਤੋਂ, ਆਪਣੇ ਮਾਲਿਕ ਤੋਂ ਹਿਜਰ ਦੇ ਵਿੱਚ ਹਾਂ, ਮੈਂ ਹਿਜਰ ਦੇ ਵਿੱਚ ਗੁਜ਼ਾਰ ਰਿਹਾ ਹਾਂ। ਗੁਨਾਹੀ ਭਰਿਆ ਮੈਂ ਫਿਰਾਂ, ਮੇਰਾ ਮੈਨੂੰ ਇੰਝ ਲੱਗਦਾ ਹੈ ਕਿ ਮੈਂ ਗੁਨਾਹਾਂ ਭਰਿਆ ਹਾਂ,
ਤੇ ਮੈਂ ਲੋਕ ਮੈਨੂੰ ਦਰਵੇਸ਼ ਆਖ ਰਹੇ ਨੇ। ਕਾਇਨਾਤ ਉੱਤੇ ਇਨਸਾਨ ਦਾ ਆਣਾ, ਉਹਦੀ ਇਬਾਦਤ ਕਰਨਾ, ਇਹ ਇੱਕ ਫਿਤਰੀ ਅਮਲ ਹੈ, ਕਿਉਂਕਿ ਸਾਡਾ ਸਾਹ ਲੈਣਾ ਸਾਡੇ ਅੰਦਰ ਟੁੱਟ ਭੱਜ ਜਿਹੜੀ ਜਾਰੀ ਰਹਿੰਦੀ ਹੈ, ਤੇ ਜਿਹੜਾ ਅਸੀਂ ਸਫ਼ਰ ਕਰਨੇ ਆ ਜ਼ਿੰਦਗੀ ਤੇ ਮੌਤ ਦੇ ਦਰਮਿਆਨ, ਉਹ ਸਫ਼ਰ ਅਸਲ ਵਿੱਚ ਇਸ਼ਕ-ਏ ਇਲਾਹੀ ਵਾਲਾ ਸਫ਼ਰ ਹੈ, ਉਹ ਆਪਣੇ ਰੱਬ ਦੇ ਨਾਲ ਮਿਲ ਜਾਣ ਦਾ ਸਫ਼ਰ ਹੈ। ਇਹਦੇ ਵਿੱਚ ਸਾਨੂੰ ਤਸੱਵਫ਼ ਦਾ ਰੰਗ ਵੀ ਨਜ਼ਰ ਆਉਂਦਾ ਹੈ। ਤਸੱਵਫ਼ ਉਹ ਕਿ ਜ਼ਿੰਦਗੀ ਸ਼ੁਰੂ ਹੋਣਾ ਤੇ ਜ਼ਿੰਦਗੀ ਖਤਮ ਹੋਣਾ, ਤੇ ਜਿਹੜੀ ਸਾਨੂੰ ਜ਼ਿੰਦਗੀ ਸ਼ੁਰੂ ਹੋਈ ਲੱਗਦੀ ਹੈ ਉਹ ਅਸਲ ਵਿੱਚ ਜ਼ਿੰਦਗੀ ਨਹੀਂ ਹੈ, ਉਹ ਅਸਲ ਵਿੱਚ ਵਿਛੋੜੇ ਦਾ ਅਮਲ ਸ਼ੁਰੂ ਹੋ ਗਿਆ। ਅਸੀਂ 70 ਸਾਲ, 80 ਸਾਲ, 100 ਸਾਲ, 200 ਸਾਲ, ਜਿੰਨੇ ਵੀ ਜੀਏ, ਉਹਦੇ ਬਾਅਦ ਅਸੀਂ ਆਪਣੇ ਖਾਲਿਕ ਦੇ ਨਾਲ ਜਾ ਕੇ ਮਿਲਣਾ ਹੈ, ਜਿਹਦੇ ਕੋਲ ਅਸੀਂ ਇਸ ਕਾਇਨਾਤ, ਇਸ ਦੁਨੀਆ ਤੋਂ ਆਉਣ ਤੋਂ ਪਹਿਲੇ ਸੀ। ਇਸ ਲਈ ਅਸਲ ਦੁਨੀਆ ਉਹ ਹੈ ਜਿਹੜੀ ਹਮੇਸ਼ਾ ਰਹਿਣੀ ਹੈ। ਬਾਬਾ ਫਰੀਦ ਹੋਰੀ ਵੀ ਕਹਿੰਦੇ ਨੇ ਕਿ ਗੁਨਾਹੀ ਭਰਿਆ ਮੈਂ ਫਿਰਾਂ, ਕਿ ਮੈਂ ਇੰਝ ਫਿਰ ਰਿਹਾ ਕਿ ਮੈਨੂੰ ਇੰਝ ਲੱਗਦਾ ਪਿਆ ਕਿ ਜਿਵੇਂ ਮੈਂ ਆਪਣੇ ਮਹਿਬੂਬ ਤੋਂ ਦੂਰ ਹੋ ਕੇ ਆਪਣੇ ਆਪ ਦੇ ਵਿੱਚ ਨਹੀਂ। ਤੇ ਲੋਕੀ ਮੈਨੂੰ ਦਰਵੇਸ਼ ਕਹਿ ਰਹੇ ਨੇ ਕਿ ਜਿਹਨੂੰ ਇਸ ਦੁਨੀਆ ਦਾ, ਇਸ ਕਾਇਨਾਤ ਦਾ ਨਹੀਂ ਪਤਾ, ਉਹ ਕਹਿੰਦੇ ਨੇ ਕਿ ਉਹ ਇਸੇ ਤਰ੍ਹਾਂ ਹੀ ਹੈ, ਤੇ ਲੋਕੀ ਮੈਨੂੰ ਦਰਵੇਸ਼ ਕਹਿੰਦੇ ਨੇ, ਹਾਲਾਂਕਿ ਮੈਂ ਆਪਣੇ ਰੱਬ ਦੇ ਨਾਲ ਜੁੜਿਆ ਹੋਇਆ ਵਾਂ ਤੇ ਉਹਦੇ ਕੋਲ ਮੈਨੂੰ ਜਾਣ ਦੀ ਤਾਂਘ ਹੈ ਕਿ ਉਹਦੇ ਕੋਲ ਮੈਂ ਚਲਾ ਜਾਵਾਂ। ਇਹ ਬੰਦਾ ਜੋ ਹਰ ਰੋਜ਼ ਮਹਿਸ਼ਰ ਉਠਾਉਂਦਾ ਹੈ, ਬੰਦਾ ਮਹਿਸ਼ਰ ਉਠਾ ਰਿਹਾ ਹੈ, ਰੋਜ਼ ਮਹਿਸ਼ਰ ਉਠਾ ਰਿਹਾ ਹੈ, ਇਹ ਕੁਦਰਤ ਹੈ ਜਿਹੜੀ ਮਹਿਸ਼ਰ ਬਪਾ ਨਹੀਂ ਹੋਣ ਦਿੰਦੀ। ਗੁਨਾਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਇਹ ਬੰਦਾ ਹੈ ਜੋ ਹਰ ਰੋਜ਼ ਮਹਿਸ਼ਰ ਉਠਾਉਂਦਾ ਹੈ, ਇਹ ਕੁਦਰਤ ਹੈ ਜੋ ਮਹਿਸ਼ਰ ਬਪਾ ਨਹੀਂ ਹੋਣ ਦਿੰਦੀ। ਇਹ ਡਾਕਟਰ ਸੈਯਦ ਇਕਬਾਲ ਸਾਦੀ ਦਾ ਸ਼ੇਰ ਹੈ। ਅਗਲੇ ਅਸੀਂ ਸ਼ਲੋਕ 'ਚ ਆਉਂਦੇ ਹਾਂ। ਰੁੱਖੀ ਸੁੱਕੀ ਖਾਈ ਕੇ ਠੰਡਾ ਪਾਣੀ ਪੀ, ਫਰੀਦਾ ਵੇਖ ਪਰਾਈ ਚੌਪੜੀ ਨਾ ਤਰਸਾਈ ਜੀ। ਇਖਲਾਕੀਆਤ ਉੱਤੇ ਬੇਤਹਾਸ਼ਾ ਜ਼ੋਰ ਹੈ ਇਸ ਸ਼ੇਰ ਦੇ ਵਿੱਚ ਕਿ ਰੁੱਖੀ ਸੁੱਕੀ ਖਾ ਕੇ ਕਿ ਜੋ ਸਬਰ ਸ਼ੁਕਰ ਤੂੰ ਕਰ ਸਕਨੇ ਉਹ ਕਰ, ਜੋ ਤੈਨੂੰ ਮਿਲ ਰਿਹਾ ਉਸੇ ਉੱਤੇ ਕਰਾਂ ਸਬਰ ਕਰ ਲੈ। ਇਹ ਕਨਾਤ ਦਾ ਸਬਕ ਹੈ, ਇਹ ਸਬਰ ਦਾ ਸਬਕ ਹੈ, ਇਹ ਸ਼ੁਕਰ ਦਾ ਸਬਕ ਹੈ ਕਿ ਜਿਹੜਾ ਕੁਰਾਨ ਵਿੱਚ ਵੀ ਹੈ ਕਿ ਇਨਸਾਨ ਨੂੰ ਸਾਬਰ ਤੇ ਸ਼ਾਕਰ ਰਹਿਣਾ ਚਾਹੀਦਾ। ਇਨਸਾਨ ਦੇ ਵਿੱਚ, ਕਾਇਨਾਤ ਦੇ ਵਿੱਚ, ਦੁਨੀਆ ਦੇ ਵਿੱਚ ਕਾਮਯਾਬੀ ਇਸੇ ਤਰ੍ਹਾਂ ਮਿਲਦੀ ਕਿ ਜਿਹੜਾ ਸਾਬਰ ਤੇ ਸ਼ਾਕਰ ਹੈ। ਪਰਾਈ ਚੌਪੜੀ, ਕਿਸੇ ਦੀ ਚੌਪੜੀ ਰੋਟੀ, ਕਿਸੇ ਦੀ ਅੱਛੀ ਰੋਟੀ, ਉਹਦੇ ਵੇਖ ਕੇ ਤਰਸਾਈ ਨਾ, ਲਾਲਚ, ਹਿਰਸ, ਹਵਸ, ਤਮਾ, ਖੁਦਗਰਜ਼ੀ, ਰਿਸ਼ਵਤ, ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਇਹ ਉਦੋਂ ਹੀ ਪੈਦਾ ਹੁੰਦੀਆਂ ਨੇ ਜਦੋਂ ਇਨਸਾਨ ਦੇ ਅੰਦਰ ਲਾਲਚ ਆ ਜਾਂਦੀ ਹੈ, ਹਿਰਸ ਆ ਜਾਂਦੀ ਹੈ, ਹਵਸ ਆ ਜਾਂਦੀ ਹੈ, ਤਮਾ ਆ ਜਾਂਦਾ ਹੈ। ਇਹ ਜਦੋਂ ਤਮਾ ਆਉਂਦਾ ਹੈ ਤਾਂ ਫਿਰ ਉਹ ਸਮੇਟਦਾ ਹੈ, ਉਹ ਬਲੈਕਮੇਲਿੰਗ ਕਰਦਾ ਹੈ, ਉਹ ਜ਼ਖੀਰਾ ਅੰਦੋਜ਼ੀ ਕਰਦਾ ਹੈ। ਇਸ ਤੋਂ ਬਚਣ ਦਾ ਸਬਕ ਹੈ, ਕਿਉਂਕਿ ਇਹ ਦੁਨੀਆ ਜਦੋਂ ਮਿਟ ਜਾਣੀ ਹੈ, ਮੁੱਕ ਜਾਣੀ ਹੈ, ਤਾਂ ਫਿਰ ਸਿਕੰਦਰ ਆਜ਼ਮ ਵਰਗੇ ਬੰਦੇ ਵੀ ਨਾਲ ਆਪਣੇ ਸੋਨਾ ਚਾਂਦੀ ਜ਼ੇਵਰਾਤ ਨਹੀਂ ਲੈ ਕੇ ਜਾਣੇ, ਬਲਕਿ ਉਹ ਵੀ ਕਹਿੰਦੇ ਨੇ ਕਿ ਮੇਰੇ ਹੱਥ ਜਿਹੜੇ ਨੇ ਉਹ ਕਫਨ ਤੋਂ ਬਾਹਰ ਰੱਖ ਦੇਣਾ, ਤਾਂ ਕਿ ਲੋਕ ਵੇਖ ਸਕਣ ਕਿ ਮੈਂ ਆਪਣੇ ਖਾਲੀ ਹੱਥ ਲੈ ਕੇ ਜਾ ਰਿਹਾ ਵਾਂ। ਅੱਧੀ ਦੁਨੀਆ ਤੋਂ ਜ਼ਿਆਦਾ ਫਤਿਹ ਕਰਨ ਵਾਲਾ ਇਨਸਾਨ ਆਪਣੇ ਅੰਦਰ ਮੌਤ ਨੂੰ ਜਿਵੇਂ ਯਾਦ ਕਰਦਾ ਹੈ, ਉਸੇ ਤਰ੍ਹਾਂ ਬਾਬਾ ਫਰੀਦ ਹੋਰੀ ਵੀ ਆਖਦੇ ਨੇ ਕਿ ਸਾਨੂੰ ਲਾਲਚ ਵਾਲੇ ਪਾਸੇ, ਤਮਾ ਵਾਲੇ ਪਾਸੇ, ਹਿਰਸ ਵਾਲੇ ਪਾਸੇ ਨਹੀਂ ਟੁਰਨਾ ਚਾਹੀਦਾ, ਸਗੋਂ ਜੋ ਮਿਲ ਗਿਆ, ਜਿਹੜਾ ਸਬਰ ਸ਼ੁਕਰ ਦੇ ਨਾਲ ਮਿਲ ਗਿਆ, ਸਾਨੂੰ ਉਹੀ ਕਬੂਲ ਕਰਨਾ ਚਾਹੀਦਾ ਹੈ ਤੇ ਆਪਣੇ ਰੱਬ ਦੀ ਜ਼ਾਤ ਉੱਤੇ ਭਰੋਸਾ ਪੂਰੀ ਦਾ ਪੂਰਾ ਰੱਖਣਾ ਚਾਹੀਦਾ ਹੈ। ਰੁੱਖੀ ਸੁੱਕੀ ਖਾਏ ਕੇ ਠੰਡਾ ਪਾਣੀ ਪੀ, ਇਹ ਸਬਕ ਉਹ ਸਬਕ ਨੇ ਜਿਹੜੇ ਸੂਫੀ ਨੂੰ ਮਿਲਦੇ ਨੇ। ਬਾਬਾ ਫਰੀਦ ਦੇ ਬਾਰੇ ਹੋਰ ਵੀ ਜਿਹੜੀਆਂ ਕਹਾਣੀਆਂ ਬਣਾਈਆਂ ਗਈਆਂ ਉਹਨਾਂ ਵਿੱਚ ਇਹ ਵੀ ਹੈ ਕਿ ਬਾਬਾ ਫਰੀਦ ਹੋਰਾਂ ਨੇ ਇੱਕ ਲੱਕੜੀ ਦੀ ਰੋਟੀ ਜਿਹੜੀ ਉਹ ਆਪਣੇ ਗਲ ਵਿੱਚ ਪਾਈ ਹੁੰਦੀ, ਜਿਹੜੀ ਅੱਜ ਵੀ ਉਹਨਾਂ ਦੇ ਮਜ਼ਾਰ ਦੇ ਵਿੱਚ, ਤੇ ਜਦੋਂ ਉਹ ਦਿਲ ਕਰਦਾ ਤੇ ਉਹ ਲੱਕੜੀ ਨੂੰ ਉਹ ਚੱਬਦੇ ਤਾਂ ਕਿ ਉਹ ਆਪਣੇ ਨਫਸ ਨੂੰ ਮਾਰਦੇ। ਹੁਣ ਨਫਸ ਮਾਰਨਾ, ਨਫਸ ਮਾਰਨ ਅਸਲ ਵਿੱਚ ਨਫਸ ਮਾਰਨ ਦਾ ਸਬਕ ਸੀ ਕਿ ਨਫਸ ਦੀ ਭੁੱਖ ਨੂੰ ਖਤਮ ਕੀਤਾ ਜਾਏ। ਜਦੋਂ ਭੁੱਖ ਖਤਮ ਕਰ ਲਓ, ਇਹ ਭੁੱਖ ਹਰ ਕਿਸਮ ਦੀ ਭੁੱਖ ਹੈ, ਇਹ ਢਿੱਡ ਦੀ ਭੁੱਖ ਹੈ, ਦਿਮਾਗ ਦੀ ਭੁੱਖ ਹੈ, ਦੌਲਤ ਦੀ ਭੁੱਖ ਹੈ, ਦੁਨੀਆ ਦੀ ਭੁੱਖ ਹੈ, ਇਹ ਅੱਛੇ ਜਿਹੜੇ ਨੇ ਉਹ ਅੱਛੇ ਤੋਂ ਬੁਰੇ ਬਣਨ ਦੀ ਭੁੱਖ ਹੈ, ਇਹ ਸਾਰੀ ਜਿਹੜੀ ਭੁੱਖ ਹੈ ਕਹਿੰਦੀ ਉਹ ਖਤਮ ਹੋ ਜਾਵੇ। ਤੇ ਜਿੰਨਾ ਚਿਰ ਖਤਮ ਨਹੀਂ ਹੋਏਗਾ ਓਨਾ ਚਿਰ ਦੁਨੀਆ ਦੇ ਵਿੱਚ ਬੁਰਾਈਆਂ ਵੱਧਦੀਆਂ ਰਹਿਣੀਆਂ ਨੇ। ਇੱਕ ਤਾਕਤਵਰ ਨੂੰ ਹਵਸ ਪੈਦਾ ਹੋ ਜਾਂਦੀ ਹੈ ਕਿ ਮੈਂ ਦੁਨੀਆ ਨੂੰ ਫਤਿਹ ਕਰਨਾ ਹੈ, ਇੱਕ ਭੁੱਖੇ ਨੂੰ ਹਵਸ, ਹਿਰਸ ਪੈਦਾ ਹੋ ਜਾਂਦੀ ਹੈ ਕਿ ਮੈਂ
ਜਿਹੜਾ ਨਾ ਉਹ ਖੋ ਕੇ ਖਾਣਾ ਹੈ। ਇਹ ਲਾਲਚ ਜਦੋਂ ਪੈਦਾ ਹੋ ਜਾਏਗੀ ਤੇ ਫੇਰ ਕਿਸੇ ਪਾਸੇ ਵੀ ਰੰਗ ਸਹੀ ਨਹੀਂ ਆਣਗੇ। ਬੇਸ਼ੱਕ ਝੁੱਗਾ ਭੱਜ ਗਿਆ ਹੈ, ਕੋਈ ਤੇ ਭੁੱਖਾ ਰੱਜ ਗਿਆ। ਅਲੀ ਬਾਬਰ ਦਾ ਸ਼ੇਰ ਹੈ, ਬੇਸ਼ੱਕ ਝੁੱਗਾ ਭੱਜ ਗਿਆ ਏ, ਕੋਈ ਤੇ ਭੁੱਖਾ ਰੱਜ ਗਿਆ ਏ। ਇਸ ਲਈ ਲਾਲਚ ਪੈਦਾ ਕਰਨ ਵਾਲਿਆਂ ਵਾਲੇ ਨਾ ਬਣੋ, ਬਲਕਿ ਆਪਣੇ ਅੰਦਰ ਇਨਕਸਾਰੀ ਤੇ ਆਜ਼ੀ ਪੈਦਾ ਕਰਨ ਵਾਲੇ ਤੇ ਸਬਰ ਤੇ ਕਨਾਤ ਨਾਲ ਜੀਵਨ ਵਾਲੇ ਉਹ ਬਣੋ। ਫਰੀਦਾ ਖਾਕ ਨਾ ਨਿੰਦੀਏ, ਖਾਕ ਹੋ ਜੇ ਨਾ ਕੋਏ। ਫਰੀਦਾ ਮਿੱਟੀ ਨੂੰ ਪੈੜਾ ਨਾ ਆਖੀਏ, ਮਿੱਟੀ ਵੜਗਾ ਕਦੀ ਨਹੀਂ ਕੋਈ ਵੀ ਨਹੀਂ। ਨਿੰਦੀਏ ਭੈੜਾ ਆਖਣਾ, ਬੁਰਾ ਆਖਣਾ, ਇਹ ਖਾਕੋ ਜੇ ਇਹ ਮਿੱਟੀ ਵਰਗਾ ਕੋਈ ਨਹੀਂ। ਜਿਉਂਦਿਆਂ ਪੈਰਾਂ ਤਲੇ ਮੋਹਿਆਂ ਉੱਪਰ ਹੋਏ, ਜੇ ਉਹ ਜੀ ਰਹੇ ਹਾਂ ਜ਼ਿੰਦਾਵਾਂ ਤੇ ਅਸੀਂ ਇਹਨੂੰ ਪੈਰਾਂ ਦੇ ਥੱਲੇ ਰੱਖਿਆ ਤੇ ਮੋਹਿਆਂ ਉੱਪਰ ਹੋਏ। ਇਕਦਮ ਜਿਹੜੀ ਕੁਰਾਨ ਦੀ ਆਇਤ ਆਉਂਦੀ ਹੈ ਕਿ ਜ਼ਮੀਨ ਤੇ ਆਕੜ ਆਕੜ ਕੇ ਨਾ ਟੁਰੋ, ਵਾਲਾ ਤਮਸ਼ੀ ਫਿਲਾਰ ਸੀ ਮਰਜ, ਕਿ ਜ਼ਮੀਨ ਤੇ ਅਕੜ ਅਕੜ ਕੇ ਨਾ ਟੁਰੋ, ਬਲਕਿ ਆਪਣੇ ਅੰਦਰ ਆਜ਼ੀ ਤੇ ਇਨਕਸਾਰੀ ਪੈਦਾ ਕਰੋ, ਕਿਉਂਕਿ ਕੋਈ ਪਤਾ ਨਹੀਂ ਕੱਲ ਨੂੰ ਇਸ ਮਿੱਟੀ ਨੇ ਸਾਨੂੰ ਕਬੂਲ ਹੀ ਨਾ ਕਰਨਾ ਹੋਏ। ਮਿੱਟੀ ਉਹ ਹੈ ਜਿਹੜੀ ਮਰਨ ਤੋਂ ਬਾਅਦ ਵੀ ਆਪਣਾ ਸੀਨਾ ਚੀਰ ਕੇ ਤੁਹਾਨੂੰ ਉਹਦੇ ਵਿੱਚ ਸਮੋ ਲੈਂਦੀ ਹੈ। ਇਸ ਲਈ ਖਾਕ ਨੂੰ ਭੈੜਾ ਨਾ ਆਖੋ, ਖਾਕ ਵਰਗੇ ਤੁਸੀਂ ਖਾਕ ਤੋਂ ਵੀ ਭੈੜੇ ਹੋ ਜਾਂਦੇ ਹੋ। ਔਰ ਕਈ ਦਫ਼ਾ ਇਹ ਖਾਕ ਜਿਹੜੀ ਹੈ ਉਹ ਤੁਹਾਡੀਆਂ ਅੱਖਾਂ ਵਿੱਚ ਆ ਕੇ ਤੁਹਾਨੂੰ ਅੰਨਾ ਵੀ ਕਰ ਦਿੰਦੀ। ਬਾਰਿਸ਼ ਤੋਂ ਬਾਅਦ ਖਾਕ ਦੀ ਤਕਦੀਰ ਬਦਲ ਜਾਂਦੀ ਹੈ, ਉਸ ਤੋਂ ਪਹਿਲੇ ਤੁਹਾਡੀ ਪਗੜੀ ਵੀ ਮੈਲੀ ਕਰ ਦਿੰਦੀ। ਖਾਕ ਨਾ ਨਿੰਦੀਏ, ਮਿੱਟੀ ਨੂੰ ਭੈੜਾ ਨਾ ਆਖੀਏ, ਆਜ਼ੀ ਤੇ ਇਨਕਸਾਰੀ ਨੂੰ ਭੈੜਾ ਨਾ ਆਖੀਏ, ਜਿਉਂਦਿਆਂ ਪੈਰਾਂ ਤਲੇ ਮੋਹਿਆਂ ਉੱਪਰ ਹੋਏ। ਡਾਕਟਰ ਫਕੀਰ ਮੁਹੰਮਦ ਫਕੀਰ ਹੋਰਾਂ ਦਾ ਸ਼ੇਰ ਇਸ ਹਵਾਲੇ ਨਾਲ ਪੇਸ਼ ਕੀਤਾ ਜਾ ਸਕਦਾ ਹੈ। ਹੱਸਣ ਵਾਲੇ ਛਮ ਛਮ ਰੋਏ ਰੋਂਦੀ ਖਲਕਤ ਨੂੰ, ਇੱਕ ਦੁਨੀਆ ਜੇ ਉਜੜੀ ਸਾਡੀ ਦੁਨੀਆ ਦੂਜੀ ਦੁਨੀਆ ਵਸੀ। ਡਾਕਟਰ ਫਕੀਰ ਮੁਹੰਮਦ ਫਕੀਰ ਕਿ ਜੇ ਅਸੀਂ ਜੀ ਰਹੇ ਹਾਂ ਤੇ ਇੰਝੇ ਕਿ ਜਿਵੇਂ ਅਸੀਂ ਇਸ ਦੁਨੀਆ ਉੱਤੇ ਰਹਿਣਾ ਹਮੇਸ਼ਾ, ਲੇਕਿਨ ਜਦੋਂ ਅਸੀਂ ਮਰ ਗਏ ਹਾਂ ਤੇ ਫਿਰ ਇਹੀ ਮਣਾ ਮਿੱਟੀ ਸਾਡੇ ਉੱਤੇ, ਸਾਡੇ ਮਿੱਤਰ, ਸਾਡੇ ਪਿਆਰੇ, ਸਾਡੇ ਖੂਨ ਦੇ ਰਿਸ਼ਤੇ ਉਹ ਬੁੱਖ ਪੜ ਕੇ, ਕੁਲ ਹਵੱਲਾ ਪੜ ਕੇ ਤੇ ਸਾਡੇ ਉੱਤੇ ਸੁੱਟ ਜਾਣਗੇ। ਦਸ ਦਸ ਮੁੱਠੀਆਂ ਉਹਨਾਂ ਨੇ ਸੁੱਟ ਜਾਣੀਆਂ, ਵੀਹ ਵੀਹ ਮੁੱਠੀਆਂ ਮਣਾ ਮਿੱਟੀ ਜਿਹੜੀ ਉਹ ਪਾ ਜਾਣੀ ਹੈ ਤੇ ਫਿਰ ਅਸੀਂ ਉਸ ਮਣਾ ਮਿੱਟੀ ਦੇ ਥੱਲੇ ਹੀ ਖਤਮ ਹੋ ਜਾਣਾ ਹੈ। ਇਸ ਲਈ ਬਾਬਾ ਫਰੀਦ ਹੋਰੀ ਇਸ ਇੱਕ ਤੇ ਧਰਤੀ ਨਾਲ ਮੁਹੱਬਤ ਦਾ ਦਰਸ ਦਿੰਦੇ ਨੇ, ਇਸ ਧਰਤੀ ਦੇ ਨਾਲ, ਇਸ ਜਿਹੜੀ ਇਹ ਸਾਡੀ ਜ਼ਮੀਨ ਹੈ ਉਹਦੇ ਨਾਲ ਉਹਦਾ ਦਰਸ ਦਿੰਦੇ ਨੇ। ਦੂਜਾ ਆਜ਼ੀ ਤੇ ਇਨਕਸਾਰੀ ਦਾ ਦਰਸ ਇਸ ਸ਼ਲੋਕ 'ਚ ਮਿਲਦਾ ਹੈ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਜੇ ਤੈਨੂੰ ਚੰਗੀ ਅਕਲ ਏ, ਬਿਹਤਰੀਨ ਅਕਲ ਏ, ਤਾਂ ਆਪਣੇ ਅਮਲ ਭੈੜੇ ਨਾ ਕਰ। ਕਾਲੇ ਲਿਖ ਨਾ ਲਿਖ, ਆਪਣੇ ਅਮਲ ਭੈੜੇ ਨਾ ਕਰ। ਆਪਣੇ ਗਿਰੇਵਾਨ ਮੇ, ਆਪਣੇ ਗਿਰੇਵਾਨ 'ਚ ਮੂੰਹ ਕਰਕੇ ਵੇਖ, ਸਿਰ ਨੀਵਾਂ ਕਰ ਵੇਖ ਕੇ ਆਪਣੀ ਆਪਣਾ ਮੁਹਾਸਬਾ ਕਰ ਕਿ ਤੂੰ ਕਿੱਥੇ ਖਲੋਤਾ ਹੈ, ਤੇਰੀ ਜ਼ਿੰਦਗੀ ਕੀ ਹੈ, ਆਪਣੀ ਜਿਹੜੀ ਹੈ ਜ਼ਿੰਦਗੀ ਉਹ ਵੇਖ। ਅਸੀਂ ਪਾ ਲਈ ਕੱਚੀ ਛੱਤ, ਅੱਜ ਵਸ ਹੋਏ ਬਦਲਾ ਵਸ, ਫਿਰ ਸਾਨੂੰ ਪਤਾ ਚੱਲੇਗਾ। ਇਹ ਫਰਤ ਬਾਦਸ਼ਾਹ ਦਾ ਸ਼ੇਰ ਹੈ। ਅਸੀਂ ਪਾ ਲਈ ਕੱਚੀ ਛੱਤ, ਅੱਜ ਵਸ ਹੋਏ ਬਦਲਾ ਵਸ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਜੇ ਤੈਨੂੰ ਚੰਗੀ ਅਕਲ ਹੈ ਤੂੰ ਆਪਣੇ ਅਮਲ ਭੈੜੇ ਨਾ ਕਰ। ਬੁਰਾਈਆਂ ਤੋਂ ਬਚ, ਬਦਗੁਮਾਨੀਆਂ ਤੋਂ ਬਚ। ਜਿਵੇਂ ਕਿ ਪਹਿਲੇ ਦੱਸਿਆ ਕਿ ਬਾਬਾ ਫਰੀਦ ਦੇ ਜਿਹੜੇ ਸ਼ਲੋਕ ਨੇ ਉਹ ਇੰਜ ਨੇ ਜਿਵੇਂ ਕੁਰਾਨ ਦੀਆਂ ਆਇਤਾਂ, ਹਦੀਸਾਂ ਤੇ ਤਫਸੀਰਾਂ ਦੇ ਤਰਜਮੇ ਹੋਣ। ਤੇ ਕੁਰਾਨ ਤੇ ਬਾਰ ਬਾਰ ਸਾਡੀ ਜ਼ਾਤ ਨੂੰ ਤੁੰਬਦਾ ਹੈ ਕਿ ਆਪਣੀ ਜ਼ਾਤ ਦਾ ਮੁਹਾਸਬਾ ਕਰੋ, ਆਪਣੀ ਜ਼ਾਤ ਦੇ ਬਾਰੇ ਸੋਚੋ। ਆਪਣੀ ਜ਼ਾਤ ਦੇ ਬਾਰੇ ਜਦੋਂ ਸੋਚੋਗੇ ਆਪਣੇ ਖਾਲਕ ਦੇ ਨਾਲ ਨਾਤਾ ਜੁੜ ਜਾਏਗਾ। ਤੇ ਫਿਰ ਆਪਣੀ ਜ਼ਾਤ ਨੂੰ ਨਿੰਦਦੇ ਰਹੋ, ਆਪਣੇ ਆਪ ਨੂੰ ਚੰਗਾ ਨਾ ਆਖੋ। ਆਪਣੇ ਆਪ ਨੂੰ ਜੇ ਚੰਗਾ ਆਖੋਗੇ ਤੇ ਫਿਰ ਤੁਸੀਂ ਅੱਛਾਈ ਵਾਲੇ ਪਾਸੇ ਨਹੀਂ ਜਾ ਸਕਦੇ ਹੋ। ਲੱਖ ਦਬਾਵਾਂ ਲੱਖ ਲੁਕਾਵਾਂ, ਲੁਕਦੀ ਨਹੀਂ ਸ਼ੀਸ਼ਾ ਹਰ ਗੱਲ ਮੇਰੇ ਮੂੰਹ ਤੇ ਕਰਦਾ ਹੈ। ਲੱਖ ਦਬਾਵਾਂ ਲੱਖ ਲੁਕਾਵਾਂ, ਲੁਕਦੀ ਨਹੀਂ ਸ਼ੀਸ਼ਾ ਹਰ ਗੱਲ
ਮੇਰੇ ਮੂੰਹ ਤੇ ਕਹਿੰਦਾ ਏ। ਅਕਰਮ ਸ਼ੇਖ ਦਾ ਸ਼ੇਰ ਨੋਟ ਕਰ ਲੈਣਾ। ਆਪਣੇ ਗਰੇਬਾਨ ਮੇਂ ਸਿਰ ਨੀਵਾ, ਆਪਣੀ ਜ਼ਾਤ ਦਾ ਮੁਹਾਸਬਾ ਕਰਦਾ ਰਹੇ। ਜਦੋਂ ਤੂੰ ਜ਼ਾਤ ਦਾ ਮੁਹਾਸਬਾ ਕਰੇਗਾ, ਤੈਨੂੰ ਤੇਰੇ ਖਾਲਿਕ ਦਾ ਵੀ ਪਤਾ ਚੱਲੇਗਾ, ਤੂੰ ਆਪਣੇ ਮਖਲੂਕ ਹੋਣ ਦਾ ਵੀ ਅਹਿਸਾਸ ਕਰ ਲਏਗਾ, ਤੇਰੇ ਫਰਜ਼ ਵੀ ਤੈਨੂੰ ਪਤਾ ਚੱਲ ਜਾਏਗਾ, ਤੇ ਆਪਣੇ ਖਾਲਿਕ ਦਾ ਹੁਕਮ ਵੀ ਪਤਾ ਚੱਲ ਜਾਏਗਾ, ਤੈਨੂੰ ਇਸ ਦੁਨੀਆਂ ਦੇ ਵਿੱਚ ਰਹਿਣਾ ਸਹਿਣਾ ਵੀ ਆ ਜਾਏਗਾ। ਤੇ ਇਸ ਕੀ ਮੈਂ ਕੀ ਕੀ ਜ਼ਰੂਰਤਾਂ ਇਸ ਦੁਨੀਆਂ ਦੇ ਉੱਤੇ ਲੈ ਕੇ ਆਇਆ ਵਾਂ, ਤੇ ਕਿਹੜੀਆਂ ਕਿਹੜੀਆਂ ਲੋੜਾਂ ਮੈਨੂੰ ਇਸ ਦੁਨੀਆਂ ਨੂੰ ਖੂਬਸੂਰਤ ਕਰਨ ਵਾਸਤੇ ਨੇ। ਮੈਂ ਦੁਨੀਆਂ ਦਾ ਜਿਹੜਾ ਛੋਟਾ ਜਿਹਾ ਪੀਰੀਅਡ ਹੈ, ਜਿਹੜਾ ਥੋੜ੍ਹਾ ਜਿਹਾ ਦੌਰ ਹੈ, ਜਿਹੜਾ ਥੋੜ੍ਹਾ ਜਿਹਾ ਸਾਲ ਜਿਹੜੇ ਮੈਂ ਇੱਥੇ ਰਹਿਣੇ ਨੇ, ਉਹ ਮੈਂ ਕਿਵੇਂ ਰਹਿਣੇ ਨੇ, ਤੇ ਮੈਂ ਇਸ ਤਰ੍ਹਾਂ ਰਹਿਣਾ ਹੈ ਕਿ ਆਪਣੀ ਜ਼ਾਤ ਨੂੰ ਦੂਜਿਆਂ ਵਾਸਤੇ ਕਿਵੇਂ ਚੰਗਾ ਬਣਾਉਣਾ ਹੈ, ਆਪਣੀ ਜ਼ਾਤ ਨੂੰ ਦੂਜਿਆਂ ਵਾਸਤੇ ਕਿਵੇਂ ਬਿਹਤਰ ਬਣਾਉਣਾ ਹੈ, ਤੇ ਮੇਰੀ ਜ਼ਾਤ ਨੂੰ ਕੋਈ ਦੁੱਖ ਤਕਲੀਫ ਜੇ ਕੋਈ ਦਿੰਦਾ ਹੈ, ਤੇ ਮੈਂ ਅਗਲੇ ਨੂੰ ਦੁੱਖ ਤਕਲੀਫ ਉਸੇ ਤਰ੍ਹਾਂ ਨਹੀਂ ਦੇਣਾ, ਬਲਕਿ ਮੈਂ ਉਹਦੇ ਵਾਸਤੇ ਅੱਛਾਈ ਕਰਨੀ। ਫਰੀਦਾ, ਕੋਠੇ ਮੰਡਪ ਮਾੜੀਆਂ ਇੱਤ ਨਾ ਲਾਈਏ ਚਿੱਤ। ਫਰੀਦਾ, ਕੋਠੇ ਮੰਡਪ ਮਾੜੀਆਂ ਮਹਿਲ ਬਣਾਉਣਾ, ਦੁਨੀਆ ਖੂਬਸੂਰਤ ਬਣਾਉਣਾ, ਇੱਤ ਨਾ ਲਾਈਏ ਚਿੱਤ ਇੱਥੇ, ਇੱਤ ਇੱਥੇ ਚਿੱਤ ਮਨ ਲਾਣਾ, ਦਿਲ ਲਾਣਾ, ਜ਼ਿੰਦਗੀ ਰੱਖਣਾ। ਮਿੱਟੀ ਪਈ ਅਤੋਲਵੀਂ, ਫਿਰ ਜਦੋਂ ਮਿੱਟੀ ਉੱਤੇ ਪੈਣੀ ਅਤੋਲਵੀਂ, ਬਗੈਰ ਤੋਲੇ ਹੋਏ, ਕਿਸੇ ਨੇ ਤੋਲ ਕੇ ਨਹੀਂ ਮਿੱਟੀ ਪਾਣੀ, ਮਨਾਂ ਦੇ ਹਿਸਾਬ ਨਾਲ ਮਿੱਟੀ ਪਾਣੀ ਹੈ। ਅਤੇ ਕੋਈ ਨਾ ਹੋਸੀ ਮਿੱਤ, ਫਿਰ ਕੋਈ ਮਿੱਤ, ਕੋਈ ਮਿੱਤਰ, ਕੋਈ ਦੋਸਤ, ਕੋਈ ਰਿਸ਼ਤੇਦਾਰ, ਕੋਈ ਖੂਨ ਦਾ ਰਿਸ਼ਤਾ ਵੀ ਸਾਨੂੰ ਜਿਹੜੇ ਨਹੀਂ ਆਉਣਾ, ਉਸ ਵੇਲੇ ਸਾਡੇ ਸੱਜੇ ਹੱਥ 'ਚ ਜਿਹੜੇ ਅਮਾਲ ਹੋਣਗੇ ਉਹੀ ਸਾਡੇ ਨਾਲ ਤੁਰਨਗੇ। ਫਰੀਦਾ, ਕੋਠੇ ਮੰਡਪ ਮਾੜੀਆਂ, ਕੋਠੇ ਮੰਡਪ ਮਾੜੀਆਂ ਅਸੀਂ ਕਿੱਥੇ ਬਣਾਉਂਦੇ ਹਾਂ? ਦੁਨੀਆਂ 'ਚ, ਦੁਨੀਆਂ 'ਚ ਬਣਾਉਂਦੇ, ਦੁਨੀਆਂ ਖੂਬਸੂਰਤ ਕਰਨੀ ਹੈ, ਦੁਨੀਆਂ ਨੇ ਇੱਥੇ ਰਹਿ ਜਾਣਾ। ਅਤੇ ਸਾਡੇ ਪੁੱਤਰਾਂ ਨੇ, ਸਾਡੇ ਧੀਆਂ ਨੇ, ਸਾਡੇ ਭੈਣ ਭਰਾਵਾਂ ਨੇ, ਜਿਨ੍ਹਾਂ 'ਤੇ ਅਸੀਂ ਬੜਾ ਮਾਣ ਕਰਨੇ ਹਾਂ, ਮਰਨ ਤੋਂ ਬਾਅਦ ਸਾਨੂੰ ਉਹਨਾਂ ਨੇ ਸਾਡਾ ਨਾਂ ਲੈ ਕੇ ਵੀ ਨਹੀਂ ਪਹੁੰਚਾਉਣਾ। ਮਰਨ ਤੋਂ ਕੁਛ ਲਮਹੇ ਬਾਅਦ ਅਸੀਂ ਇੱਕ ਲਾਸ਼ ਬਣ ਜਾਣਾ ਹੈ, ਅਤੇ ਜਿਹਦੀ ਜਿੰਨੀ ਜਲਦੀ ਹੋਣੀ ਉਹਨਾਂ ਨੇ ਕਹਿਣਾ ਦੀ ਤਦਫੀਨ ਕਰ ਦਿਉ, ਇਹਨੂੰ ਇਹਦੇ ਉੱਤੇ ਮਿੱਟੀ ਪਾਓ। ਇਸ ਲਈ ਅੱਛਾ ਰਿਸ਼ਤਾ ਉਸ ਦਾ ਹੀ ਹੈ ਜਿਸ ਨੇ ਹਮੇਸ਼ਾ ਸਾਨੂੰ ਆਪਣੇ ਕੋਲ ਰੱਖਣਾ ਹੈ। ਮੌਤ ਜਿਹੜੀ ਹੈ ਉਹ ਅਟਲ ਹਕੀਕਤ ਹੈ, ਕੁੱਲੂ ਨਫਸ ਜ਼ਾਇਕਤੁਲ ਮੌਤ, ਕਿ ਹਰ ਬੰਦੇ ਨੇ ਮੌਤ ਦਾ ਜ਼ਾਇਕਾ ਚੱਖਣਾ ਹੈ, ਅਤੇ ਮੌਤ ਨੂੰ ਕਬੂਲਣਾ ਹੈ। ਇੱਥੇ ਸਾਡਾ ਵੱਸ ਨਹੀਂ ਚੱਲਣਾ ਕਿ ਅਸੀਂ ਮੌਤ ਨੂੰ ਰੋਕ ਲਈਏ, ਕਿ ਮੌਤ ਨੂੰ ਕਿਸੇ ਤਰ੍ਹਾਂ ਵੀ ਸਾਂਭ ਲਈਏ। ਮੈਂ ਸਾਂ ਸਮੇਂ ਦਾ ਤਾਰੂ, ਪਰ ਹੁਣ ਹਾਲਤ ਵੇਖੋ, ਆਪਣੀ ਜਾਨ ਬਚਾਉਣ ਦੀ ਖਾਤਰ ਹੜ ਤੋਂ ਤੀਲੇ ਮੰਗਾ। ਆਰਿਫ ਅਬਦੁਲ ਮਤੀਨ ਦਾ ਸ਼ੇਰ ਹੈ। ਮਿੱਟੀ ਪਈ ਅਤੋਲਵੀਂ, ਕੋਈ ਨਾ ਹੋ ਸੀਮਿਤ, ਸਾਡੇ ਉੱਤੇ ਬਗੈਰ ਤੋਲੇ ਮਿੱਟੀ ਸੁੱਟਣਗੇ, ਸਾਡੇ ਕੋਈ ਨਾ ਹੋ ਸੀਮਿਤ, ਫਿਰ ਉਸ ਹਸ਼ਰ ਦੇ ਦਿਹਾੜੇ ਹਰ ਕਿਸੇ ਨੂੰ ਆਪਣੀ ਆਪਣੀ ਪਈ ਹੋਣੀ। ਕੋਈ ਸਾਨੂੰ ਸਾਡੇ ਅਮਲ ਨਹੀਂ ਦੇ ਦੇਗਾ, ਸਾਨੂੰ ਸਾਡੇ ਅਮਲਾਂ ਵਾਲਾ ਭਾਰ ਆਪ ਹੀ ਚੁੱਕਣਾ ਪੈਣਾ। ਜਦੋਂ ਅਸੀਂ ਆਪਣੇ ਅਮਲਾਂ ਵਾਲਾ ਭਾਰ ਆਪ ਚੁੱਕਣਾ ਹੈ, ਤੇ ਫਿਰ ਇਸ ਦੁਨੀਆਂ ਦੇ ਨਾਲ ਦਿਲ ਲਾਉਣ ਦਾ ਫਾਇਦਾ, ਫਿਰ ਕਿਉਂ ਨਾ ਅਸੀਂ ਅਜਿਹੇ ਅਮਲ, ਅਜਿਹੀਆਂ ਕਦਰਾਂ ਨੂੰ ਸਾਂਭੀਏ ਜਿਹੜੇ ਸਾਨੂੰ ਆਖਰਤ ਵਾਲੇ ਪਾਸੇ ਲੈ ਜਾਣ, ਜਿਹੜੇ ਸਾਨੂੰ ਬਿਹਤਰੀ ਵਾਲੇ ਪਾਸੇ ਲੈ ਜਾਣ, ਜਿਹੜੇ ਸਾਨੂੰ ਦੱਸ ਦੇਣ ਕਿ ਦੁਨੀਆ ਫਾਨੀ ਹੈ ਅਤੇ ਸਾਡੀ ਜ਼ਾਤ ਵੀ ਫਾਨੀ ਹੈ। ਅਸੀਂ ਕਹਿ ਤਾਂ ਦਿੰਦੇ ਹਾਂ ਕਿ ਦੁਨੀਆ ਫਾਨੀ, ਪਰ ਜਦੋਂ ਅਸੀਂ ਆਪਣੇ ਉੱਤੇ ਲਾਗੂ ਕਰਦੇ ਹਾਂ ਕਿ ਮੈਂ ਵੀ ਫਾਨੀ ਹਾਂ, ਤਾਂ ਫਿਰ ਅਹਿਸਾਸ ਹੁੰਦਾ ਹੈ ਇਸ ਦੁਨੀਆ ਦੀ, ਇਸ ਕਾਇਨਾਤ ਦੇ ਵਿੱਚ ਸਾਡੇ ਆਉਣ ਦੇ ਬਾਰੇ। ਬੇ ਤਹਾਸ਼ਾ ਅੱਛਾ ਸ਼ੇਰ ਹੈ। ਅਸਲਮ, ਛੱਡ ਕੇ ਜਾਵਣ ਵਾਲੇ, ਅਸਲਮ ਛੱਡ ਕੇ ਜਾਵਣ ਵਾਲੇ ਅੱਖੀਆਂ ਖਾਲੀ ਕਰ ਜਾਂਦੇ ਨੇ। ਅਸਲਮ ਕੋਲਸਰੀ ਦਾ ਸ਼ੇਰ ਹੈ। ਇਸ ਦੇ ਹਵਾਲੇ ਨਾਲ ਅਸੀਂ ਬੇਤਹਾਸ਼ਾ ਇਹਦੀ ਤਸ਼ਰੀਹ ਕਰ ਸਕਦੇ ਹਾਂ। ਬਾਬਾ ਫਰੀਦ ਦੇ ਸ਼ਲੋਕ ਜਿਹੜੇ ਨੇ ਅਜਿਹੇ ਨੇ ਕਿ ਜਿਨ੍ਹਾਂ ਦੇ ਹਰ ਸ਼ਲੋਕ ਨੂੰ ਦੂਜੇ ਸ਼ਲੋਕ ਦੀ ਤਸ਼ਰੀਹ ਦੇ ਨਾਲ ਜੋੜਿਆ ਜਾ ਸਕਦਾ। ਇਸ ਲਈ ਜਿਹੜੇ ਅਸੀਂ ਸ਼ੇਰ ਪੜ੍ਹੇ, ਜਿਹੜੇ ਅਸੀਂ ਤਸ਼ਰੀਹ ਕੀਤੀ, ਉਹ ਇੱਕੋ ਕੋਈ ਵੀ ਸ਼ੇਰ ਆ ਜਾਏ ਤਾਂ ਅਸੀਂ ਉਹਦੇ ਵਿੱਚ ਉਹ ਲਿਖ ਸਕਦੇ ਹਾਂ ਕਿ ਦੁਨੀਆਂ ਦੀ ਬੇਸਬਾਤੀ, ਹਿਜਰ, ਫਰਾਕ, ਦੁਨੀਆ ਫਾਨੀ, ਆਖਰਤ ਉੱਤੇ ਜ਼ੋਰ, ਅਮਲਾਂ ਦੇ ਉੱਤੇ ਬਿਹਤਰੀਨ ਜ਼ੋਰ, ਚੰਗੀਆਂ ਕਦਰਾਂ ਦਾ ਦਰਸ, ਕੁਰਾਨੀ ਆਯਾਤ, ਅਹਾਦੀਸ ਅਤੇ ਤਫਸੀਰਾਂ ਦੇ ਤਰਜਮੇ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਰੇ ਬਾਬਾ ਫਰੀਦ ਬਣ ਜਾਂਦਾ ਹੈ, ਉਹ ਬਾਬਾ ਫਰੀਦ ਦੇ ਸ਼ੇਰਾਂ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ। ਐਸੀ
ਇਸ ਸ਼ਲੋਕ ਦੇ ਕੁਝ ਮੁਖਤਸਰ ਜੀ ਤਸ਼ਰੀਹ।